Divya Sharma www.myfitnessbeauty.com ਹੈਲੋ ਫਰੈਂਡਸ ਵੈਲਕਮ ਟੂ ਮਾਈ YouTube ਚੈਨਲ। ਮੈਂ ਹਾਂ ਦਿਵਿਆ ਸ਼ਰਮਾ। ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਜੇਕਰ ਖਾਂਸੀ ਬਹੁਤ ਪੁਰਾਣੀ ਹੈ, ਇੱਕ ਵਾਰੀ ਹੋ ਕੇ ਠੀਕ ਹੋ ਜਾਂਦੀ ਫਿਰ ਦੁਬਾਰਾ ਹੋ ਜਾਂਦੀ ਹੈ ਜਾਂ ਫਿਰ ਐਵੇਂ ਫੀਲ ਹੋ ਰਿਹਾ, ਤਾਂ ਤੁਹਾਨੂੰ ਸਰਸੋਂ ਦੇ ਤੇਲ ਦਾ ਯੂਜ਼ ਕਰਨਾ ਚਾਹੀਦਾ ਹੈ। ਅਤੇ ਇਸ ਤੇਲ ਨੂੰ ਕਿਵੇਂ ਇਸਤੇਮਾਲ ਕਰਨਾ ਹੈ ਇਹ ਵੀ ਜਾਣ ਲਓ। ਉਸ ਤੋਂ ਪਹਿਲਾਂ ਇੱਕ ਚੀਜ਼ ਹੋਰ ਦੱਸਦਾ ਕਿ ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚੇ ਬਿਨਾਂ ਮੈਡੀਸਿਨ ਤੋਂ ਤੰਦਰੁਸਤ ਰਹਿਣ, ਹੈਲਦੀ ਰਹਿਣ, ਤਾਂ ਤੁਸੀਂ ਮੇਰਾ ਚੈਨਲ ਇੰਡੀਅਨ ਮੋਮਕੋਮ ਜ਼ਰੂਰ ਸਬਸਕ੍ਰਾਈਬ ਕਰ ਲਓ, ਜਿਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਹੁਣ ਆਪਾਂ ਗੱਲ ਕਰਦੇ ਹਾਂ ਸਰਸੋਂ ਦੇ ਤੇਲ ਦਾ ਯੂਜ਼ ਕਿਵੇਂ ਕਰਨਾ ਹੈ ਤਾਂ ਕਿ ਪੁਰਾਣੀ ਤੋਂ ਪੁਰਾਣੀ ਖਾਂਸੀ ਠੀਕ ਹੋ ਜਾਵੇ। ਇੱਕ ਚੀਜ਼ ਹੋਰ ਦੱਸਾਂ ਕਿ ਇਹਨੂੰ ਇਸਤੇਮਾਲ ਸਿਰਫ ਤੁਸੀਂ 5 ਦਿਨ ਵਾਸਤੇ ਹੀ ਕਰਨਾ। 5 ਦਿਨਾਂ ਦੇ ਅੰਦਰ ਅੰਦਰ ਚਾਹੇ ਕਿੰਨੀ ਮਰਜ਼ੀ ਪੁਰਾਣੀ ਖਾਂਸੀ ਹੈਗੀ ਆ ਉਹ ਠੀਕ ਹੋ ਜਾਏਗੀ। ਅਤੇ ਇਹਦਾ ਯੂਜ਼ ਕਰਨ ਵਾਸਤੇ ਤੁਸੀਂ ਕੀ ਕਰਨਾ ਹੈ, ਤੇਲ ਨੂੰ ਗੁਨਗੁਣਾ ਕਰਨਾ ਹੈ ਤਾਂ ਉਹਦੀਆਂ 2-2 ਬੂੰਦਾਂ ਉਹਦੇ ਨੱਕ 'ਚ ਰਾਤ ਨੂੰ ਸੌਣ ਲੱਗਿਆਂ ਪਾ ਲੈਣੀਆਂ ਨੇ। ਐਵੇਂ ਤੁਸੀਂ ਰੈਗੂਲਰ 5 ਦਿਨ ਕਰਨਾ ਹੈ। 5 ਦਿਨ ਕਰਨ ਤੋਂ ਬਾਅਦ ਤੁਸੀਂ ਖੁਦ ਦੇਖੋਗੇ, ਚਾਹੇ ਤੁਹਾਡੀ ਖਾਂਸੀ ਕਿੰਨੀ ਮਰਜ਼ੀ ਪੁਰਾਣੀ ਹੈ ਉਹ ਠੀਕ ਹੋ ਜਾਏਗੀ। ਬਹੁਤ ਹੀ ਇਫੈਕਟਿਵ ਤਰੀਕਾ ਹੈ ਖਾਂਸੀ ਨੂੰ ਠੀਕ ਕਰਨ ਦਾ ਅਤੇ ਬਹੁਤ ਹੀ ਆਸਾਨ ਹੈ। ਇਹਦੇ ਕੋਈ ਸਾਈਡ ਇਫੈਕਟ ਨਹੀਂ ਹੈਗੇ। ਇਹ ਪੁਰਾਣੀ ਤੋਂ ਪੁਰਾਣੀ ਖਾਂਸੀ ਨੂੰ ਠੀਕ ਕਰਨ ਦੇ ਵਿੱਚ ਕਾਰਗਰ ਸਾਬਿਤ ਹੋਇਆ। ਇਹ ਸੀਗੀ ਇੱਕ ਛੋਟੀ ਜਿਹੀ ਵੀਡੀਓ ਜਿਹਦੇ ਵਿੱਚ ਤੁਹਾਨੂੰ ਦੱਸਿਆ ਜਾ ਰਿਹਾ ਖਾਸ ਇਨਫੋਰਮੇਸ਼ਨ ਕਿ ਤੁਹਾਨੂੰ ਆਪਦੀ ਪੁਰਾਣੀ ਤੋਂ ਪੁਰਾਣੀ ਖਾਂਸੀ ਕਿਵੇਂ ਠੀਕ ਕਰਨੀ ਹੈ। ਇਨਫੋਰਮੇਸ਼ਨ ਤੁਹਾਨੂੰ ਕਿਵੇਂ ਦੀ ਲੱਗੀ ਪਲੀਜ਼ ਆਪਦੇ ਕਮੈਂਟਸ ਦੇ ਨਾਲ ਜ਼ਰੂਰ ਦੱਸਿਆ ਜੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਜ਼ਰੂਰ ਕਰਿਓ ਅਤੇ ਆਪਦੇ ਫਰੈਂਡਸ ਦੇ ਨਾਲ ਇਸ ਨੂੰ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਜੇ ਹਾਲੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਾਇਆ ਤਾਂ ਸਬਸਕ੍ਰਾਈਬ ਕਰ ਲਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓਜ਼ ਦੀ ਇਨਫੋਰਮੇਸ਼ਨ ਉਹਦੇ ਅਪਡੇਟਸ ਵੀ ਤੁਹਾਨੂੰ ਮਿਲਦੇ ਰਹਿਣ। ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ ਸੇਮ ਟਾਈਮ ਯਾਨੀ ਸਵੇਰੇ 9 ਵਜੇ। ਉਦ ਤੱਕ ਵਾਸਤੇ ਸਟੇ ਹੈਲਦੀ, ਆਲਵੇਜ਼ ਬੀ ਹੈਪੀ। ਥੈਂਕ ਯੂ ਫॉर ਵਾਚਿੰਗ ਮਾਈ ਵੀਡੀਓ। ਓਕੇ ਬਾਏ।